पिछले दो साल की कामयाबी तो बाद एक बार फिर हो रहा है थर्ड एनुअल रोड टू डे ट्रक शो। ट्रकिंग इंडस्ट्री से जान ली ते इसनो समझन ते टॉप कंपनीज़ नाल जॉब करना एक सुनहरी मौका। अपने परिवार नु लेके आओ, एंजॉय ट्रेड शो, शो एंड शाइन, मोटरसाइकिल दे करतब, बच्चों लई क्लाउन ते एंटरटेनमेंट दा खास प्रबंध। एंट्री बिल्कुल फ्री ते पार्किंग भी बिल्कुल फ्री। पहुंचो 28 ते 29 मई दैट सैटरडे एंड संडे पावर एट सेंटर ब्रैम्पटन। फॉर मोर इन्फॉर्मेशन कॉल मनन गुप्ता 416-451-0040। रघुबीर चौहान और सारों ने प्यार से सीगा जिहड़े मेहमान पहुंचे ने मनन गुप्ता साहब और जिहड़े कि रोड टू डे मैगजीन तो चीफ एडिटर ने न्यूज़पेपर उन्होंने बहुत ही वधिया और रेडियो शो प्रोग्राम कर रहे हैं और नवा पेपर उन्होंने लॉन्च किया उन्होंने साउथ एशियन स्टार। और सब तो पहला वेलकम करते हैं जी हाँ कहने प्रोग्राम दुनिया आज। सत श्रीकाल रघुबीर जी, बहुत बहुत शुक्रिया और दुनिया आज तक प्रोग्राम देख रहे सारे ही दर्शकों को सत श्रीकाल। सब तो पहला तुम्हें बताई देना चाहता कि नवा जो पेपर लॉन्च किया है साउथ एशियन स्टार जी और तुम्हें बहुत बहुत मुबारक। थैंक यू वेरी मच जी। यार कम्युनिटी और वर्ग के सुहित लोगों के आशीर्वाद के नाल ही है, तो थैंक यू वेरी मच। और जिमें कि तुम रोड टू डे जी मैगजीन बड़ी मेहनत तैयार करते हो और थोड़ा रेडियो शो वो प्योर जरा न्यूज़ बारे गलबात की जाती है, रोड सेफ्टी बारे गलबात की जाती है जी जी। और नवा न्यूज़ पेपर भी शुरू किया है और तुम मैं समझा कि बहुत ज़्यादा मेहनत कर रहे हो, कम्युनिटी ने बहुत ज़्यादा अवेयरनेस दे रहे हो और तुम मैं बहुत बहुत मुबारक देना चाहता हूँ। थैंक यू वेरी मच रघुबीर जी। और तुम उस टीम के मैंबर हो, ताकि बहुत वीड्डी सपोर्ट हमेशा ही रही है और अभी उम्मीद करते हैं कि उस सपोर्ट का जो सिलसिला है अगर भी चलता रहेगा। थैंक यू वेरी मच जी। और अभी हमेशा थोड़े नाल हाँ और मेन तो यही होंगे कि सू जो अभी अपनी कम्युनिटी जो अभी जागृति की गल करते हैं जी, लेकिन गल करनी मैं समझता कि बहुत आसान होंगी है लेकिन काम करना बहुत मुश्किल होंगे और खास करके वो तो सारी जो काम कर रहे हो सारिया गलों सारी चीज़ों तुम एक शो से भी जो पैक किया है जी और जो कि शो हो जा रहा है 28-29 मई हो जा रहा है बाउट सेंटर हो जा रहा है और वो बारे थोड़ी जानकारी दो। बिल्कुल चौहान साहब, देखो साड़ी जी कम्यूनिटी है और ट्रकिंग और ट्रांसपोर्टेशन इंडस्ट्री में बहुत वीड्डी तादाद के शामिल है इनवॉल्व है, सो उन्होंने वास्ते शो लगाया जाता है और इस साल 3 साल हो गए हैं, सो तीसरा सालाना एनुअल रोड टू डे ट्रक शो मई 28 और 29 में ब्रैम्पटन के पावरेड सेंटर में लगेगा, जिथे डेफिनेटली ट्रकिंग ट्रांसपोर्टेशन के अदारे आ रहे हैं उत्थे नाल रोड सेफ्टी में बहुत वड्डे तादाद से अवेयरनेस उरी दी जाएगी जी जी जी। और जिवें कि तुसीं लिखिया है कि जो ट्रेड शो होणगे, शो एंड शाइन मुकाबले होणगे, मोटरसाइकिल ड्रिल होएगा, मोटरसाइकिल ड्रिल के बारे कुछ कहना चाहते हो? मोटरसाइकिल ड्रिल जी एक बड़ा एक नवेकली चीज़ असी पिछले साल लॉन्च की सी अपने शो के उत्ते उत्ते की है कि खास टीम यू नो किचनर तो आती है जी उत्ते परफॉर्म करती है वक्रे वक्रे करतब दिखाती है जी। सो अपनी कम्युनिटी में मोटरसाइकिल का काफ़ी शौक है लेकिन असी दौड़ाने सड़कों के उत्ते अच्छा। लेकिन जी आ ड्रिल टीम होगी उत्ते पावरेड सेंटर के यू नो एक खास अंदाज के परफॉर्म करेगी। क्या बात है। और खैर मैं लास्ट टाइम मैं भी प्रोग्राम गया, पहले इस प्रोग्राम गए और बहुत ही मज़ा आता है और खास करके जो शो एंड शाइन मुकाबले होंगे जी जी। और मैं समझता कि जो अभी स्कूल जो अभी पढ़ते सके जी और स्कूल पहले से अपना काम करना फिर उस तो बाद सू एक साढ़े पीरियड हों स्कूल पीरियड हों कि सू सफाई के जड़े है ना कुछ नंबर दिते जाते राइट कि किताबों से किमें रखते हो उन्होंने जिल्त रखनी उत्तर कवर पाना राइट फिर तुम्हें बैग तो किमें ऑरेंज किया हो घर से किमें काम करते हो जी। उस ही तरह साढ़े जी भैन साढ़े खैर साढ़े भैन भी साढ़े भरा बिल्कुल बहुत वड्डी तादाद दे विच हां जी। और उन्होंने ट्रकिंग अपने ट्रकों को कितना कु सोहना बना के रखा हुआ है बिल्कुल और वो मुकाबले होंगे ने बिल्कुल और मुकाबले होने तो बाद उन्होंने बहुत इनाम दिए जाते हैं जी जी। पर यह भी तुम्हें मैं तुम्हें बहुत बधाई देना चाहता। थैंक यू वेरी मच जी। एक बहुत ये इस शो के बहुत सारे एलीमेंट्स ने चौहान साहब, ट्रेड शो है वो शो एंड शाइन है, फिर बच्चों के लिए उत्थे यू नो क्लाउन का एंटरटेनमेंट का इंतजाम है, मोटरसाइकिल ड्रिल है, ओपीपी वालों उत्थे रोल ओवर सिमुलेटर आ रहा है, सो इस तरह की काफ़ी सारी चीज़ें ताकि हर एक जो परिवार का वर्ग है उत्थे आए हर उम्र का उन्होंने कुछ ना कुछ जरूर सीखने मिले जी। और खास करके मैं और जो कि जिद कि हम सैलफोन के बारे काफ़ी बात गलबात की जा रही है कि सैलफोन अभी यूज़ करते हैं कि सू कि एक्सीडेंट हैपन हो सकता है राइट और थोड़े उत्तर बैठ के मैं लास्ट टाइम मैं खुद बैठे उस मैं मशीन से मैं जी और मैं उत्तर देखा उन्होंने मैंने कहा कि सैलफोन तो यूज़ कर लिया ड्रामेटिकली जी जी। और कि गड्डी कि स्पीड से डाइवर्ट होंगी है जी और वो चीज़ा भी सू देखने को मिलती हैं प्रैक्टिस देख सकते हैं और खास करके शो एंड शाइन मुकाबले मतलब ये कई बार अभी समझते हैं कि ट्रक एक ऐसा यंत्र है कि समान ढोने के काम आता है लेकिन ऐसी गल नहीं है कि तुम अगर उन्होंने नीट एंड क्लीन रख दो डेली रूटीन का काम है तुम उत्तर पैसे बना दो और उस तो बाद उतो इनामत मिलते हैं और मैं देखिए साढ़े जोड़े वीर ने बड़ी उन्होंने जोश होंगे ट्रकों सवेरे लगा के सजा के रखा होंगे और वाकई ही लगता है कि ट्रकिंग इंडस्ट्री कि वधिया चीज़ा नवीं डिवेलपमेंट्स हो रही हैं वो देखने को मिलती हैं बिल्कुल जी। और बहुत पैशनेट होकर ट्रकों को सजाया जाता है और तभी कहते हैं दुल्हन की तरह सजे होंगे ने सो जो तुम दुल्हन की तरह सजे हुए ट्रक देखने ने तो जरूर पहुंचो रोड टू डे ट्रक शो मई 28-29 दिन है शनिवार और इतवार जी। और खास करके उत्थे गीत संगीत का पूरा इंतजाम होंगे और खान पीन का बहुत वधिया इंतजाम होंगे और काफ़ी ज़्यादा तादाद अपने जोड़े ने ट्रक इंडस्ट्री के वीर ने खैर मैं उन्होंने गल भी नाल करते हैं लेकिन आम जनता जी है उन्होंने नवे नवे ट्रकिंग के बारे उन्होंने नॉलेज मिलती है बिल्कुल और खास करके
ਤੁਸੀਂ ਦੇਖ ਸਕਦੇ ਕਿ ਜਿਵੇਂ ਕਿ ਮੈਂ ਉੱਥੇ ਨਿਕਲ ਰਿਹਾ ਸੀਗਾ ਤੇ ਪਹਿਲੇ ਟ੍ਰੇਲਰ ਡਿੱਗਿਆ ਹੋਇਆ ਸੀਗਾ ਔਰ ਵਿਦ ਇਨ ਜਦੋਂ ਮੈਂ ਵਾਪਸ ਆਇਆ ਤੇ ਮੈਂ ਉਹ ਬਿਲਕੁਲ ਬੜੇ ਆਰਾਮ ਨਾਲ ਉਹ ਸਿੱਧਾ ਕੀਤਾ ਗਿਆ ਸੀਗਾ ਜੀ ਮੇਰੇ ਕਹਿਣ ਦਾ ਮਤਲਬ ਕਿ ਤੁਸੀਂ ਸਾਨੂੰ ਆਮ ਜਨਤਾ ਨੂੰ ਜਿਹੜੀ ਸਾਨੂੰ ਚੀਜ਼ਾਂ ਨੌਲੇਜ ਨਹੀਂ ਹੁੰਦੀ ਅਸੀਂ ਉਹ ਵੀ ਉੱਥੇ ਜਾ ਕੇ ਦੇਖ ਸਕਦੇ ਹਾਂ ਬਿਲਕੁਲ ਜੀ ਰਿਕਵਰੀ ਡਿਸਪਲੇ ਉੱਥੇ ਐਬਰਹਮ ਸਟੋਇੰਗ ਵੱਲੋਂ ਕੀਤਾ ਜਾਂਦਾ ਹੈ ਔਰ ਇਹਦੇ ਨਾਲ ਨਾਲ ਬਹੁਤ ਸਾਰੇ ਹੋਰ ਚੀਜ਼ਾਂ ਨੇ ਸੈਮੀਨਾਰਸ ਉੱਥੇ ਲੱਗਣਗੇ ਹਰ ਇੱਕ ਮੇਕ ਔਰ ਮਾਡਲ ਦਾ ਤੁਹਾਨੂੰ ਟਰੱਕ ਉੱਥੇ ਦੇਖ ਸਕਦੇ ਹੋ ਸੋ ਇਸ ਤੋਂ ਵਧੀਆ ਸੁਨਹਿਰੀ ਮੌਕਾ ਮੈਂ ਸਮਝਦਾ ਆਪਣੀ ਕਮਿਊਨਿਟੀ ਵਾਸਤੇ ਨਹੀਂ ਹੈ ਸੋ ਸਾਡੀ ਦਾ ਹੱਥ ਜੋੜ ਕੇ ਆਹੀ ਬੇਨਤੀ ਹੈ ਰਿਕੁਐਸਟ ਹੈ ਜਿਹੜੇ ਵੀ ਪ੍ਰੋਗਰਾਮ ਦੇਖ ਰਹੇ ਨੇ ਕਿ ਜ਼ਰੂਰ ਪਹੁੰਚੋ ਜੀ ਪਹੁੰਚੋ ਉੱਥੇ ਨਾਲ ਤੁਹਾਨੂੰ ਟੀ-ਸ਼ਰਟਸ ਵੀ ਮਿਲਦੀਆਂ ਨੇ ਨਾਲ ਉੱਥੇ ਐਂਟਰੀ ਬਿਲਕੁਲ ਫ੍ਰੀ ਹੈ ਐਂਟਰੀ ਬਿਲਕੁਲ ਫ੍ਰੀ ਹੈ ਪਾਰਕਿੰਗ ਦੀ ਕੋਈ ਫੀਸ ਨਹੀਂ ਹੈ ਸਿਰਫ ਤੁਸੀਂ ਸਮਾਂ ਕੱਢ ਕੇ ਆਉਣਾ ਹੈ ਔਰ ਡੈਫੀਨੇਟਲੀ ਬਹੁਤ ਸਾਰੇ ਤੋਹਫੇ ਸਾਡੇ ਐਗਜ਼ੀਬਿਟਰ 100 ਤੋਂ ਵੱਧ ਕੰਪਨੀਆਂ ਉੱਥੇ ਆ ਰਹੀਆਂ ਨੇ ਤੋਹਫੇ ਗਿਫਟਸ ਬਹੁਤ ਕੁਝ ਦੇਣ ਨੂੰ ਇਹਨੂੰ ਤਿਆਰ ਬੈਠੇ ਨੇ ਜੀ ਜੀ ਔਰ ਇਸ ਅਸੀਂ ਗੱਲਬਾਤ ਕੀਤੀ ਸ਼ੋਅ ਦੇ ਬਾਰੇ ਔਰ ਥੋੜ੍ਹੀ ਬਹੁਤ ਗੱਲਬਾਤ ਕਰਦੇ ਹਾਂ ਰੋਡ ਸੇਫਟੀ ਦੇ ਬਾਰੇ ਕੋਈ ਨਵੇਂ ਜਿਹੜੇ ਕੋਈ ਲਾਜ਼ ਜਿਹੜੇ ਕੋਈ ਆਏ ਨੇ ਜੀ ਖਾਸ ਕਰਕੇ ਆਪਾਂ ਗੱਲ ਸ਼ੁਰੂਆਤ ਕਰਦੇ ਹਾਂ ਕਿ ਜਿਵੇਂ ਕਿ ਪੈਡੈਸਟ੍ਰੀਅਨ ਦੇ ਬਾਰੇ ਜੀ ਉਹਦੇ ਬਾਰੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਬਿਲਕੁਲ ਚੌਹਾਨ ਸਾਹਿਬ ਪੈਡੈਸਟ੍ਰੀਅਨ ਹੋਵੇ ਚਾਹੇ ਡਰਾਈਵਰ ਹੋਵੇ ਚਾਹੇ ਐਜ਼ ਅ ਪੈਸੈਂਜਰ ਹੋਵੇ ਸੜਕਾਂ ਦੇ ਉੱਤੇ ਜਿਸ ਲਈ ਵੀ ਅਸੀਂ ਆਉਣਾ ਹੈ ਸਾਨੂੰ ਮੇਕ ਸ਼ੋਰ ਕਰਨਾ ਬਹੁਤ ਜ਼ਰੂਰੀ ਹੈ ਕਿ ਅਸੀਂ ਰੋਡ ਸੇਫਟੀ ਰੂਲਸ ਐਂਡ ਰੈਗੂਲੇਸ਼ਨਸ ਨੂੰ ਫੋਲੋ ਕਰਦੇ ਹਾਂ ਪੈਡੈਸਟ੍ਰੀਅਨ ਇਸ ਕਾਰਨ ਇੰਪੋਰਟੈਂਟ ਹੈ ਕਿ ਪੈਡੈਸਟ੍ਰੀਅਨ ਖਾਸ ਕਰਕੇ ਸਾਡੇ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਬੱਚੇ ਨੇ ਜਿਸ ਲਈ ਸੜਕਾਂ ਨੂੰ ਕ੍ਰੋਸ ਕਰਦੇ ਨੇ ਕਈ ਵਾਰ ਉਹ ਜੇ ਵਾਕਿੰਗ ਕਰ ਦਿੰਦੇ ਨੇ ਜਿਹੜੇ ਡੈਜ਼ਿਗਨੇਟਿਡ ਯੂਨੋ ਸਾਈਡ ਵਾਕ ਹੁੰਦੇ ਨੇ ਉਹ ਤੋਂ ਨਹੀਂ ਯੂਨੋ ਸੜਕ ਪਾਰ ਕਰਦੇ ਸੋ ਕਈ ਵਾਰ ਦੇਖਿਆ ਗਿਆ ਕਿ ਹਾਦਸਿਆਂ ਦਾ ਰੂਪ ਲੈ ਲੈਂਦੇ ਨੇ ਸੋ ਇਸ ਕਾਰਨ ਜ਼ਰੂਰ ਅਸੀਂ ਅਪੀਲ ਆਹੀ ਕਰਾਂਗੇ ਕਿ ਸੜਕਾਂ ਦੇ ਉੱਤੇ ਜਦੋਂ ਵੀ ਆਓ ਰੋਡ ਸੇਫਟੀ ਇਟ ਸਟਾਰਟਸ ਵਿਦ ਯੂ ਰਾਈਟ ਔਰ ਪਿਛਲੇ ਦਿਨ ਇੱਕ ਹਾਦਸਾ ਹੋਇਆ ਜੀ ਔਰ ਮੈਂ ਹਾਦਸਾ ਦੇਖਿਆ ਮੈਂ ਉਹਦੇ 'ਚ ਕਿ ਤੁਸੀਂ ਇਹ ਗੱਲ ਬਿਲਕੁਲ ਠੀਕ ਦੱਸੀ ਕਿ ਜਦੋਂ ਪੈਡੈਸਟ੍ਰੀਅਨ ਵਾਕ ਬਣ ਗਈ ਹੈ ਜੀ ਤੁਹਾਨੂੰ ਪ੍ਰੋਪਰ ਸਾਈਨ ਆਉਂਦਾ ਜੀ ਉਹ ਸਟੋਪਿੰਗ ਸਾਈਨ ਆਉਂਦਾ ਤੁਹਾਡਾ ਉਹ ਆਦਮੀ ਸ਼ਕਲ ਆਉਂਦੀ ਹੈ ਤੁਸੀਂ ਆਰਾਮ ਨਾਲ ਕ੍ਰੋਸ ਕਰ ਸਕਦੇ ਹੋ ਜੀ ਕਈ ਵਾਰੀ ਕੀ ਹੁੰਦਾ ਕਿ ਅਸੀਂ ਪੈਡੈਸਟ੍ਰੀਅਨ ਵਾਕ ਤੋਂ ਪਹਿਲਾਂ ਹੀ ਜਦੋਂ ਗੱਡੀਆਂ ਖੜੀਆਂ ਹੁੰਦੀਆਂ ਰਾਈਟ ਉਹ ਜਦੋਂ ਹਾਦਸਾ ਵਾਪਰ ਰਿਹਾ ਪਹਿਲਾਂ ਗੱਡੀਆਂ ਖੜੀਆਂ ਹੁੰਦੀਆਂ ਕਈ ਵਾਰੀ ਅਸੀਂ ਜੰਪ ਕਰਕੇ ਸਾਡੇ ਬੱਚੇ ਜਿਹੜੇ ਨੇ ਕਾਰਾਂ ਦੇ ਵਿੱਚੋਂ ਨਿਕਲ ਜਾਂਦੇ ਨੇ ਰਾਈਟ ਪਰ ਉਹਦੇ ਨਾਲ ਉਹ ਹਾਦਸੇ ਦਾ ਕੀ ਹੋਇਆ ਕਿ ਗੱਡੀਆਂ ਜਿਹੜੀਆਂ ਸੀਗੀਆਂ ਬਾਕੀ ਸਾਰੀ ਖੜੀਆਂ ਸੀਗੀਆਂ ਤਾਂ ਉਸ ਲੈਫਟ ਟਰਨ ਵਾਲੇ ਨੂੰ ਲੈਫਟ ਦਾ ਐਰੋ ਦਾ ਸਿਗਨਲ ਆ ਗਿਆ ਰਾਈਟ ਹੁਣ ਜਿਹੜਾ ਬੰਦਾ ਜੰਪ ਕਰਕੇ ਵਿੱਚੋਂ ਨਿਕਲ ਰਿਹਾ ਸੀਗਾ ਉਹਨੂੰ ਇਹ ਨਹੀਂ ਸੀ ਪਤਾ ਕਿ ਐਰੋ ਉਹਨੂੰ ਆ ਜਾਏਗਾ ਰਾਈਟ ਉਹ ਵੀ ਆਪਣੀ ਦੌੜਨਾ ਵਿੱਚੋਂ ਨਿਕਲ ਰਿਹਾ ਪਰ ਉਹਨਾਂ ਨੇ ਆਪਣੀ ਗੱਡੀ ਚਲਾਈ ਤਾਂ ਉਹ ਹਾਦਸਾ ਵਾਪਰ ਗਿਆ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਸਾਨੂੰ ਜਿਹੜੀਆਂ ਚੀਜ਼ਾਂ ਪ੍ਰੋਪਰ ਬਣੀਆਂ ਪੈਡੈਸਟ੍ਰੀਅਨ ਵਾਕ ਬਣੀਆਂ ਉੱਥੋਂ ਚਲੋ ਸਾਇੰਸ ਨੂੰ ਫਾਲੋ ਕਰੋ ਬਿਲਕੁਲ ਔਰ ਕਾਫੀ ਜ਼ਿਆਦਾ ਜਿਹੜੇ ਹਾਦਸੇ ਹੁੰਦੇ ਆ ਔਰ ਖੈਰ ਜਦੋਂ ਬਾਅਦ ਆਪਣੀਆਂ ਜਾਨਾਂ ਨੁਕਸਾਨ ਹੁੰਦਾ ਸਾਨੂੰ ਬਹੁਤ ਦੁੱਖ ਹੁੰਦਾ ਬਿਲਕੁਲ ਜੀ ਔਰ ਹੁਣੀ ਰੀਸੈਂਟਲੀ ਸਪਰਿੰਗ ਸੀਟ ਬੈਲਟ ਕੈਂਪੇਨ ਖਤਮ ਹੋ ਗਿਆ ਚੁੱਕਾ ਹੈ ਪਿਛਲੇ ਮਹੀਨੇ ਹੀ ਔਰ 96% ਲੋਕ ਯੂਨੋ ਹਜੇ ਯੂਜ਼ ਕਰ ਰਹੇ ਨੇ ਸੀਟ ਬੈਲਟ 4% ਹਜੇ ਵੀ ਨਹੀਂ ਯੂਜ਼ ਕਰ ਰਹੇ ਹੁੰਦੇ ਸੋ ਅਸੀਂ ਉਹ ਵੀ ਅਪੀਲ ਕਰਨਾ ਚਾਹਾਂਗੇ ਕਿ ਸੀਟ ਬੈਲਟਸ ਡੈਫੀਨੇਟਲੀ ਸੇਫ ਲਾਈਵਸ ਔਰ ਇਸ ਸਾਲ 35ਵੀਂ ਐਨੀਵਰਸਰੀ ਅਸੀਂ ਮਨਾ ਰਹੇ ਹਾਂ ਸੀਟ ਬੈਲਟ ਯੂਜੇਜ ਦੀ ਡੈਰੀਓ ਦੇ ਵਿੱਚ ਔਰ ਖਾਸ ਕਰਕੇ ਜਿਹੜੀ ਸੀਟ ਬੈਲਟ ਦੀ ਆਪਾਂ ਗੱਲ ਕਰਦੇ ਹਾਂ ਜੀ ਇਹ ਅਸੀਂ ਕਈ ਵਾਰੀ ਸਮਝਦੇ ਹਾਂ ਕਿ ਅਸੀਂ ਸੀਟ ਬੈਲਟ ਲਗਾ ਕੇ ਦੂਸਰੇ ਤੇ ਪੁਲਿਸ ਵਾਲੇ ਤੇ ਜਾਂ ਕਿਸੇ ਹੋਰ ਤੇ ਅਹਿਸਾਨ ਕਰ ਰਹੇ ਹਾਂ ਲੇਕਿਨ ਇਹ ਸੀਟ ਬੈਲਟ ਲਗਾਉਣਾ ਸਾਡੀ ਆਪਣੀ ਸੇਫਟੀ ਹੈ ਜਦੋਂ ਔਰ ਖਾਸ ਕਰਕੇ ਪਿੱਛੇ ਇੱਕ ਹੋਰ ਐਕਸੀਡੈਂਟ ਹੋਇਆ ਜੀ ਮੇਰੇ ਆਪਣੇ ਦੋਸਤ ਨੇ ਔਰ ਬੱਚਿਆਂ ਨੇ ਸੀਟ ਬੈਲਟ ਲਗਾਈਆਂ ਸੀਗੀਆਂ ਉਹਨਾਂ ਦਾ ਬਚਾਅ ਹੋ ਗਿਆ ਬਿਲਕੁਲ ਡੈਫੀਨੇਟਲੀ ਬਚਾਅ ਹੁੰਦਾ ਹਾਂ ਲੇਕਿਨ ਅਸੀਂ ਕਈ ਵਾਰੀ ਪਿੱਛੇ ਬੈਠਦੇ ਹਾਂ ਅਸੀਂ ਸਮਝ ਲੈਂਦੇ ਕਿ ਸ਼ਾਇਦ ਸਾਨੂੰ ਥੋੜ੍ਹਾ ਜ਼ੋਰ ਲਗਾਉਣਾ ਪਏਗਾ ਜਾਂ ਸਾਡੇ ਕੱਪੜੇ ਖਰਾਬ ਹੋ ਜਾਣਗੇ ਲੇਕਿਨ ਸਾਨੂੰ ਸੀਟ ਬੈਲਟ ਜਿਹੜੀ ਵਰਤੋਂ ਦੇਖੋ ਲਾਅ ਵੀ ਕਹਿੰਦਾ ਔਰ ਜਿਹੜੇ ਅੰਕੜੇ ਵੀ ਕਹਿੰਦੇ ਨੇ ਕਿ 40 ਜਿਹੜੇ ਟਾਈਮਸ ਤੁਸੀਂ ਬਚ ਸਕਦੇ ਹੋ ਜੇ ਤੁਸੀਂ ਸੀਟ ਬੈਲਟ ਲਗਾਈ ਹੋਵੇ ਇਨ ਕੇਸ ਆਫ ਐਨ ਅਨਫੋਰਚੂਨੇਟ ਕੋਲੀਜਨ ਜੀ ਜੀ ਸੋ ਸੀਟ ਬੈਲਟਸ ਡੈਫੀਨੇਟਲੀ ਸੇਵ ਲਾਈਵਸ ਔਰ ਥੋੜ੍ਹੀ ਜਿਹੀ ਮੈਂ ਗੱਲਬਾਤ ਚੌਹਾਨ ਸਾਹਿਬ ਕਰਨਾ ਚਾਹੂੰਗਾ ਤੁਹਾਨੂੰ ਪਤਾ ਗਰਮੀਆਂ ਹੁਣ ਆ ਜਾਣੀਆਂ ਨੇ ਸਪਰਿੰਗ ਚੱਲ ਰਹੀ ਹੈ ਸਮਰ ਵੀ ਆ ਜਾਣੀ ਹੈ ਕੰਸਟਰਕਸ਼ਨ ਸੀਜ਼ਨ ਬਹੁਤ ਜ਼ਿਆਦਾ ਵੱਡੀ ਤਾਦਾਦ ਤੇ ਯੂਨੋ ਕੰਮ ਕੰਸਟਰਕਸ਼ਨ ਦਾ ਚੱਲ ਰਿਹਾ ਜੀ ਜੀ ਸੋ ਜਿਹੜੇ ਵੀ ਲੋਕ ਕੰਸਟਰਕਸ਼ਨ ਸੀਜ਼ਨ ਤੋਂ ਡਰਾਈਵ ਕਰਕੇ ਨਿਕਲਦੇ ਨੇ ਮੇਕ ਸ਼ੋਰ ਕਰੋ ਕਿ ਉਹ ਇੱਕ ਤਾਂ ਆਪਣੀ ਸਪੀਡਿੰਗ ਤੋਂ ਬਿਲਕੁਲ ਤੁਸੀਂ ਬਚਾਅ ਕਰਨਾ ਹੈ ਕਿਉਂਕਿ ਜੇ ਤੁਸੀਂ ਉੱਥੋਂ ਸਪੀਡ ਕਰਕੇ ਜਾਂਦੇ ਹੋ ਇੱਕ ਤਾਂ ਯੂਨੋ ਸਪੀਡਿੰਗ ਦੀ ਟਿਕਟ ਤਾਂ ਮਿਲ ਸਕਦੀ ਹੈ ਦੂਸਰੀ ਚੀਜ਼ ਜਿਹੜੇ ਉੱਥੇ ਕੰਸਟਰਕਸ਼ਨ ਵਰਕਰਸ ਕੰਮ ਕਰ ਰਹੇ ਹੁੰਦੇ ਨੇ ਉਹਨਾਂ ਨਾਲ ਵੀ ਕੋਈ ਹਾਦਸਾ ਹੋ ਸਕਦਾ ਜੀ ਜੀ ਸੋ ਫਾਈਨ ਡਬਲ ਨੇ ਕੰਸਟਰਕਸ਼ਨ ਜ਼ੋਨ ਦੇ ਵਿੱਚ ਜੇ ਤੁਸੀਂ ਸਪੀਡਿੰਗ ਕਰਦੇ ਹੋ ਛੋਟੀਆਂ ਛੋਟੀਆਂ ਚੀਜ਼ਾਂ ਨੇ ਮੈਂ ਸਮਝਦਾ ਜੇ ਅਸੀਂ ਸਾਰੇ ਮਿਲ ਜੁਲ ਕੇ ਉਹਨੂੰ ਯੂਨੋ ਇੰਪਲੀਮੈਂਟ ਕਰੀਏ ਅਸੀਂ ਖੁਦ ਵੀ ਸੇਫ ਰਹਾਂਗੇ ਆਪਣਾ ਆਲਾ ਦੁਆਲਾ ਵੀ ਸੇਫ ਰੱਖਾਂਗੇ ਔਰ ਉਸ ਨਾਲ ਮੈਂ ਇਹ ਵੀ ਦੇਖਿਆ ਮਨਸਾ ਕਿ ਵੀਰ ਅਸੀਂ ਆਪਣਾ ਹਾਈਵੇ ਡਰਾਈਵ ਕਰ ਰਹੇ ਹੁੰਦੇ ਹਾਂ ਜੀ ਸਾਡਾ ਕਾਰ ਡਿਸਟੈਂਸ ਬਿਲਕੁਲ ਠੀਕ ਹੁੰਦਾ ਜੀ ਲੇਕਿਨ ਉਹਦੇ 'ਚੋਂ ਆਪਾਂ ਟੀਨੇਜਰ ਨਹੀਂ ਕਹਿ ਸਕਦੇ ਡਰਾਈਵਰ ਕਹਿ ਸਕਦੇ ਹਾਂ ਜੀ ਕਈ ਵਾਰੀ ਕੀ ਹੁੰਦਾ ਕਿ ਅਸੀਂ ਘਰ ਦੇ ਵਿੱਚ ਆਮ ਗੇਮਸ ਖੇਡਦੇ ਹਾਂ ਕਿ ਫਟਾਫਟ ਕਾਰ ਨੂੰ ਇੱਦਾਂ ਘੁਮਾ ਲਿਆ ਇੱਦਾਂ ਘੁਮਾ ਲਿਆ ਜੀ ਲੇਕਿਨ ਕਈ ਵਾਰੀ ਉਹ ਥੋੜ੍ਹੀ ਸਪੀਡ ਕਰਕੇ ਉਹਨੂੰ ਅਸੀਂ ਆਮ ਆਪਣੀ ਸਪੀਡ 'ਚ ਡਰਾਈਵ ਕਰ ਰਹੇ ਹਾਂ ਜੀ ਅਚਾਨਕ ਇੱਕਦਮ ਇੱਧਰ ਆ ਜਾਂਦੇ ਅਚਾਨਕ ਇੱਕਦਮ ਇੱਧਰ ਆ ਜਾਂਦੇ ਆ ਮੈਂ ਸਮਝਦਾ ਕਿ ਉਸ ਕਰਕੇ ਜੇ ਅਗਰ ਉਸ ਉਹ ਡਰਾਈਵਰ ਨਾ ਪਤਾ ਹੋਇਆ ਕਿ ਇੱਕ ਇੱਕ ਡਰਾਈਵਰ
ਸਾਡੀਆਂ ਲੇਡੀਜ਼ ਸਾਡੀਆਂ ਭੈਣਾਂ ਜਿਹੜੀਆਂ ਨੇ ਉਹਨਾਂ ਨੇ ਅੱਜ ਕੱਲ੍ਹ ਲਾਇਸੈਂਸ ਆਮ ਲਏ ਹੋਏ ਆ ਜੀ ਜੀ ਜਾਂ ਹੋਰ ਵੀ ਕਿਸੇ ਦੀ ਰਾਈਡ ਦੀ ਹੈਲਪ ਲਈ ਹੈ ਅਸੀਂ ਗੱਡੀ ਨੂੰ ਆਪਣੇ ਘਰ ਪਹੁੰਚਾ ਦਈਏ ਜੀ ਲੇਕਿਨ ਅਸੀਂ ਥੋੜ੍ਹੇ ਜਿਹੇ ਪੈਸੇ ਬਚਾਉਣ ਦੀ ਖਾਤਰ ਥੋੜ੍ਹਾ ਜਿਹਾ ਕੰਮ ਕਰਨ ਦੀ ਖਾਤਰ ਇੱਕ ਤਾਂ ਆਪਣਾ ਲਾਇਸੈਂਸ ਸਸਪੈਂਡ ਕਰਵਾ ਲੈਂਦੇ ਹਾਂ ਔਰ ਪਿਛਲੇ ਦਿਨੀ ਫਰਨ ਫੋਰਸ ਇੱਕ ਹਾਦਸਾ ਹੋਇਆ ਜੀ ਉੱਥੇ ਔਰ ਮੈਂ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਬੰਦੇ ਨੇ ਕੀਤੀ ਹੋਈ ਸੀਗੀ ਔਰ ਉਹ ਜਿਹੜਾ ਸੀਗਾ ਸਟੋਪ ਸਾਈਨ ਤੋਂ ਬੜੀ ਸਪੀਡ ਦੇ ਨਾਲ ਆਇਆ ਔਰ ਉੱਥੇ ਜਾ ਕੇ ਉਹਨੇ ਫਿਰ ਫੈਂਸ ਨੂੰ ਹਿੱਟ ਕੀਤਾ ਫਿਰ ਉਹਨੂੰ ਉਹ ਆਪਣੇ ਸੈਂਸ 'ਚ ਬੰਦਾ ਨਹੀਂ ਸੀਗਾ ਔਰ ਮੇਰੇ ਕਹਿਣ ਦਾ ਮਤਲਬ ਕਿ ਜੇ ਕਿਤੇ ਕੋਈ ਹੋਰ ਬੱਚਾ ਉੱਥੋਂ ਨਿਕਲ ਰਿਹਾ ਹੁੰਦਾ ਇੱਕ ਬਜ਼ੁਰਗ ਨਿਕਲ ਰਿਹਾ ਹੁੰਦਾ ਤਾਂ ਉਸਦੀ ਜਾਨ ਜਿਹੜੀ ਉਹ ਜਾ ਸਕਦੀ ਸੀ ਬਿਲਕੁਲ ਚਾਹ ਸਾਹਿਬ ਤੁਸੀਂ ਬੜਾ ਹੀ ਰੈਲੀਵੈਂਟ ਔਰ ਸੋਸ਼ਲੀ ਯੂ ਨੋ ਇੰਪੋਰਟੈਂਟ ਟੋਪਿਕ ਛੱਡਿਆ ਉਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ ਮੈਂ ਪਿਛਲੇ ਦਿਨਾਂ 'ਚ ਪੀਲ ਰੀਜਨਲ ਪੁਲਿਸ ਦੇ ਮੇਜਰ ਕੋਲੀਸ਼ਨ ਬਿਊਰੋ 'ਚ ਮੈਨੂੰ ਜਾਣ ਦਾ ਮੌਕਾ ਮਿਲਿਆ ਮੈਂ ਕੁਛ ਉੱਥੇ ਕੇਸ ਫਾਈਲਸ ਦੇਖ ਰਿਹਾ ਸੀਗਾ ਔਰ ਇਸ ਤਰ੍ਹਾਂ ਦੀਆਂ ਦਰਦਨਾਕ ਸਟੋਰੀਜ਼ ਮੈਂ ਦੇਖਣ ਨੂੰ ਔਰ ਇਹਨੂੰ ਪੜ੍ਹਨ ਨੂੰ ਮੈਨੂੰ ਮਿਲੀਆਂ ਉੱਥੇ ਡਰਿੰਕਿੰਗ ਔਰ ਡਰਾਈਵਿੰਗ ਨੂੰ ਲੈ ਕੇ ਸੋ ਅਸੀਂ ਕਈ ਵਾਰ ਆਂਕੜਿਆਂ ਵਿੱਚ ਪੈ ਜਾਂਦੇ ਹਾਂ ਕਿ ਜੀ 0.05 ਬਲੱਡ ਐਲਕੋਹਲ ਹੈ ਜਾਂ 0.08 ਮੈਂ ਸਮਝਦਾ ਜੇ ਘੁੱਟ ਵੀ ਤੁਸੀਂ ਲਾ ਲਈ ਹੈ ਨਾ ਤਾਂ ਪਲੀਜ਼ ਸਟੇਅਰਿੰਗ ਨਾ ਫੜੋ ਗੱਡੀ ਜੀ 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 ਔਰ ਇਹ ਤੁਹਾਡੀ ਗੱਲ ਬਹੁਤ ਹੀ ਵਧੀਆ ਗੱਲ ਹੈ ਔਰ ਸਾਡੀ ਗੱਲਬਾਤ ਚੱਲ ਰਹੀ ਹੈ ਨਿਮਨ ਗੁਪਤਾ ਸਾਹਿਬ ਨਾਲ ਜਿਹੜੇ ਕਿ ਸਪੈਸ਼ਲਾਈਜ਼ ਮੈਂ ਇਹ ਗੱਲ ਕਹਿੰਦਾ ਕਿ ਦਿਨ ਰਾਤ ਇਹਨਾਂ ਨਿਊਜ਼ ਦੇ ਵਿੱਚ ਚੱਲਦੇ ਨੇ ਔਰ ਪੀਲ ਪੁਲਿਸ ਜਾਣਾ ਕਮਿਊਨਿਟੀ ਦੇ ਫੰਕਸ਼ਨਸ ਜਾਣਾ ਔਰ ਤੁਹਾਨੂੰ ਬਹੁਤ ਹੀ ਵਧੀਆ ਤੁਹਾਨੂੰ ਹੋਰ ਗੱਲਾਂ ਦੱਸਣਗੇ ਔਰ ਮਿਲਦੇ ਹਾਂ ਛੋਟੀ ਜੀ ਬ੍ਰੇਕ ਤੋਂ ਬਾਅਦ ਸਾਡੀ ਗੱਲਬਾਤ ਚੱਲ ਰਹੀ ਹੈ ਮਨ ਗੁਪਤਾ ਸਾਹਿਬ ਨਾਲ ਪਿਛਲੇ 2 ਸਾਲਾਂ ਦੀ ਕਾਮਯਾਬੀ ਤੋਂ ਬਾਅਦ ਇੱਕ ਵਾਰੀ ਫਿਰ ਹੋ ਰਿਹਾ 3rd ਐਨੂਅਲ ਰੋਡ ਟੂ ਡੇ ਟਰੱਕ ਸ਼ੋਅ ਟਰੱਕਿੰਗ ਇੰਡਸਟਰੀ 'ਚ ਜਾਣ ਲਈ ਤੇ ਇਸ ਨੂੰ ਸਮਝਣ ਤੇ ਟੌਪ ਕੰਪਨੀਆਂ ਨਾਲ ਜੌਬ ਕਰਨ ਦਾ ਇੱਕ ਸੁਨਹਿਰੀ ਮੌਕਾ ਆਪਣੇ ਪਰਿਵਾਰ ਨੂੰ ਲੈ ਕੇ ਆਓ ਇੰਜੋਏ ਟ੍ਰੇਡ ਸ਼ੋਅ ਐਂਡ ਸ਼ਾਈਨ ਮੋਟਰਸਾਈਕਲ ਦੇ ਕਰਤੱਵ ਬੱਚਿਆਂ ਲਈ ਕਲਾਊਨ ਤੇ ਐਂਟਰਟੇਨਮੈਂਟ ਦਾ ਖਾਸ ਪ੍ਰਬੰਧ ਐਂਟਰੀ ਬਿਲਕੁਲ ਫ੍ਰੀ ਤੇ ਪਾਰਕਿੰਗ ਵੀ ਬਿਲਕੁਲ ਫ੍ਰੀ ਪਹੁੰਚੋ 28-29 ਮਈ ਦੈਟ ਸੈਟਰਡੇ ਐਂਡ ਸੰਡੇ ਪਾਵਰ ਏਡ ਸੈਂਟਰ ਬ੍ਰੈਂਪਟਨ ਫੋਰ ਮੋਰ ਇਨਫੋਰਮੇਸ਼ਨ ਕਾਲ ਮਨਨ ਗੁਪਤਾ 416-451-0040